ਪੰਜਾਬ ਅਤੇ ਪੰਜਾਬੀਅਤ ਨਾਲ ਜੁੜੀ ਹਰ ਗਤੀਵਿਧੀ, ਸੱਤਾ ਅਤੇ ਸਿਆਸਤ ਦੀ ਹਰ ਖਬਰ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਦੇਖੋ ਵਿਦੇਸ਼ ਜਾਣ ਦੀ ਲਾਲਸਾ, ਟਰੈਵਲ ਏਜੰਟਾਂ ਵੱਲੋਂ ਵਿਛਾਇਆ ਗਿਆ ਜਾਲ ਅਤੇ 44 ਲੱਖ ਰੁਪਏ ਦੀ ਠੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੇ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਪਿਛਲੇ ਦਿਨੀ ਨੈਸ਼ਨਲ ਹਾਈਵੇ ਅੰਮ੍ਰਿਤਸਰ ਤੇ ਸਥਿਤ ਪਿੰਡ ਸੁਭਾਨਪੁਰ ਤੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਜਸਪਾਲ ਸਿੰਘ ਨਾਮ ਦੇ ਇੱਕ ਨੌਜਵਾਨ ਦੇ ਕੋਲੋਂ 44 ਲੱਖ ਰੁਪਏ ਦੀ ਰਕਮ ਲੁੱਟਣ ਦੀ ਵਾਰਦਾਤ ਹੋਈ ਸੀ ਤੇ ਇਸ ਲੁੱਟ ਦੀ ਵਾਰਦਾਤ ਨੂੰ ਕਿਸੇ ਹੋਰ ਨੇ ਨਹੀਂ, ਅੰਮ੍ਰਿਤਸਰ ਦੇ ਹੀ ਰਹਿਣ ਵਾਲੇ ਇੱਕ ਟਰੈਵਲ ਏਜੰਟ ਸਿਮਰਨਜੀਤ ਸਿੰਘ ਉਫ ਪ੍ਰਿੰਸ ਨੇ ਅੰਜਾਮ ਦਿੱਤਾ ਸੀ, ਜੋ ਦਿੱਲੀ, ਅੰਮ੍ਰਿਤਸਰ, ਹੁਸ਼ਿਆਰਪੁਰ, ਚੰਡੀਗੜ੍ਹ, ਟਾਂਡਾ ਅਜਿਹੇ ਅਲੱਗ ਅਲੱਗ ਥਾਂ ਤੇ ਆਪਣੇ ਗੈਂਗ ਦੇ ਅਲੱਗ 7 ਹੋਰ ਮੈਂਬਰਾਂ ਦੇ ਨਾਲ ਹਥਿਆਰਾਂ ਦੀ ਨੋਕ ਤੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਇਹ ਟਰੈਵਲ ਏਜੰਟ ਗੈਂਗ ਫੇਸਬੁੱਕ ਦੇ ਮਾਧਿਅਮ ਰਾਹੀਂ ਆਪਸ ਵਿੱਚ ਮਿਲੇ, ਫਿਰ ਪੰਜਾਬ ਵਿੱਚ ਇਹ ਟਰੈਵਲ ਏਜੰਟ ਗੈਂਗ ਸਕ੍ਰਿਯ ਹੋਏ, ਕਿਉਂਕਿ ਪੰਜਾਬ ਤੋਂ ਵਿਦੇਸ਼ ਜਾਣ ਵਾਸਤੇ ਪੰਜਾਬ ਦੇ ਨੌਜਵਾਨ ਲੱਖਾਂ ਰੁਪਈਆ ਖਰਚ ਰਹੇ ਨੇ। ਇਸ ਗੈਂਗ ਦੇ ਨਿਸ਼ਾਨੇ ਤੇ ਸਿਰਫ ਭੋਲੇ ਭਾਲੇ ਨੌਜਵਾਨ ਅਤੇ ਉਹਨਾਂ ਦੇ ਮਾਤਾ ਪਿਤਾ ਹੁੰਦੇ ਸਨ, ਜਿਨ੍ਹਾਂ ਨੂੰ ਪਹਿਲਾਂ ਤਾਂ ਇਹ ਟਰੈਵਲ ਏਜੰਟ ਆਪਣੇ ਮੱਕੜ ਜਾਲ ਦੇ ਵਿੱਚ ਫਸਾਉਂਦੇ ਸੀ ਅਤੇ ਫਿਰ ਉਹਨਾਂ ਨੂੰ ਕਹਿੰਦੇ ਕਿ ਤੁਹਾਡਾ ਵਿਦੇਸ਼ ਦਾ ਵੀਜ਼ਾ ਲੱਗ ਚੁੱਕਿਆ ਹੈ ਤੇ ਤੁਸੀਂ ਆਪਣੇ ਪੈਸੇ ਲੈ ਕੇ ਆ ਜਾਓ। ਫਿਰ ਇਹ ਆਪਣੇ ਦੂਸਰੇ ਟਰੈਵਲ ਏਜੰਟ ਗੈਂਗ ਨੂੰ ਨਾਲ ਦੀ ਨਾਲ ਸਤਰਕ ਕਰ ਦਿੰਦੇ ਸਨ ਅਤੇ ਵਟਸਐਪ ਤੇ ਉਹਨਾਂ ਨੂੰ ਇਨਫੋਰਮ ਕਰਕੇ ਕਿ ਕਿੰਨੇ ਵਜੇ ਉਹ ਕੈਸ਼ ਲੈ ਕੇ ਆਉਣ ਵਾਲੇ ਨੇ ਸਾਰੀ ਇਨਫੋਰਮੇਸ਼ਨ ਦਿੱਤੀ ਜਾਂਦੀ ਸੀ ਆਪਣੇ ਦੂਸਰੇ ਗੈਂਗ ਨੂੰ ਤੇ ਉਹ ਗੈਂਗ ਇਹਨਾਂ ਭੋਲੇ ਭਾਲੇ ਲੋਕਾਂ ਨੂੰ ਸੁਨਸਾਨ ਇਲਾਕੇ ਦੇ ਵਿੱਚ ਰੋਕ ਕੇ ਹਥਿਆਰਾਂ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿਆ ਕਰਦਾ ਸੀ। ਇਸ ਗੈਂਗ ਨੇ ਗੁਰਦਾਸਪੁਰ ਵਿੱਚ ਵੀ ਇੱਕ ਨੌਜਵਾਨ ਦੇ ਕੋਲੋਂ 12 ਲੱਖ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਸੀ ਅਤੇ ਅੰਮ੍ਰਿਤਸਰ ਦੇ ਵਿੱਚ 24 ਲੱਖ ਦੀ ਲੁੱਟ ਨੂੰ ਅੰਜਾਮ ਦਿੱਤਾ ਸੀ ਇਸ ਗੈਂਗ ਨੇ, ਪਰ 24 ਲੱਖ ਦੀ ਲੁੱਟ ਨਾਕਾਮ ਰਹੀ ਸੀ। ਹਾਲ ਹੀ ਦੇ ਵਿੱਚ ਤਾਜੇ ਮਾਮਲੇ ਦੇ ਵਿੱਚ 22 ਜੁਲਾਈ ਨੂੰ ਅੰਮ੍ਰਿਤਸਰ ਦੇ ਰਹਿਣ ਵਾਲੇ ਜਸਪਾਲ ਸਿੰਘ ਕੋਲੋਂ 44 ਲੱਖ ਰੁਪਏ ਦੀ ਰਕਮ ਹਥਿਆਰਾਂ ਦੀ ਨੋਕ ਤੇ ਲੁੱਟ ਲਈ ਗਈ ਸੀ। ਇਸ ਵਾਰਦਾਤ ਨੂੰ ਵੀ ਇਹਨਾਂ ਨੇ ਬਹੁਤ ਹੀ ਸ਼ਾਤਿਰ ਤਰੀਕੇ ਨਾਲ ਅੰਜਾਮ ਦਿੱਤਾ ਸੀ। ਉੱਥੇ ਜ਼ਿਲ੍ਹਾ ਕਪੂਰਥਲਾ ਦੀ ਪੁਲਿਸ ਨੇ ਟਰੈਵਲ ਏਜੰਟ ਗੈਂਗ ਦੇ 8 ਮੈਂਬਰਾਂ ਦੇ ਵਿੱਚੋਂ 4 ਨੂੰ ਲੁੱਟ ਦੀ 44 ਲੱਖ ਰਕਮ ਦੇ ਵਿੱਚੋਂ 34,68,500 ਰੁਪਏ ਦੀ ਲੁੱਟ ਦੀ ਰਕਮ ਦੇ ਨਾਲ ਗ੍ਰਿਫਤਾਰ ਕੀਤਾ ਹੈ। ਨਾਲ ਹੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਵਰਤੀ ਗਈ I-20 ਗੱਡੀ PV-10 EL-1001 ਵੀ ਕਾਬੂ ਕਰ ਲਈ ਗਈ ਹੈ। ਇਸ ਗੈਂਗ ਦੇ ਬਾਕੀ 7 ਮੈਂਬਰਾਂ ਨੂੰ ਕਾਬੂ ਕਰਨ ਵਾਸਤੇ ਅਲੱਗ ਅਲੱਗ ਥਾਂ ਤੇ ਲਗਾਤਾਰ ਛਾਪੇਮਾਰੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਅਤੇ ਫੜੇ ਗਏ ਆਰੋਪੀਆਂ ਨੂੰ ਪੁਲਿਸ ਨੇ ਰਿਮਾਂਡ ਤੇ ਲੈ ਕੇ ਅੱਗੇ ਦੀ ਛਾਣਬੀਣ ਕਰਨੀ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਮੁਲਜ਼ਮਾਂ ਨੂੰ ਰਿਮਾਂਡ ਤੇ ਲੈ ਕੇ ਜਾਂਚ ਦੇ ਦੌਰਾਨ ਅਜਿਹੀਆਂ ਕਈ ਵਾਰਦਾਤਾਂ ਉੱਤੋਂ ਪਰਦੇ ਉੱਠਣਗੇ। ਇਹ ਦੱਸਦਿਆਂ SSP ਕਪੂਰਥਲਾ ਸਤਿੰਦਰ ਸਿੰਘ ਨੇ ਪ੍ਰੈਸ ਕਾਨਫਰੰਸ ਵਿੱਚ ਹੋਰ ਕੀ ਕੁਝ ਕਿਹਾ, ਆਓ ਮਾਰਦੇ ਹਾਂ ਇੱਕ ਨਜ਼ਰ। ਬਰਾਮਦੀ 44 ਲੱਖ ਵਿੱਚੋਂ 34 ਲੱਖ 60,000 ਰੁਪਏ ਅਸੀਂ ਰਿਕਵਰ ਕਰਨਾ ਹੈ ਤੇ ਬਾਕੀ ਅਸੀਂ ਕੋਈ ਵੈਪਨ ਵਗੈਰਾ ਵੀ ਸਰ ਵੈਪਨ ਹਾਂਜੀ ਉਹਨਾਂ ਨੇ 2 8 'ਚੋਂ 2 ਮੁਲਜ਼ਮਾਂ ਦੇ ਕੋਲ ਆਪਦੇ ਲਾਇਸੈਂਸੀ ਅਸਲਾ ਵੀ ਹੈ, ਉਹ ਵੀ ਅਸੀਂ ਜਦੋਂ ਅਰੈਸਟ ਕਰਾਂਗੇ ਉਹ ਵੀ ਅਸੀਂ ਉੱਥੋਂ ਰਿਕਵਰ ਕਰ ਲਵਾਂਗੇ। ਮੰਡੇ ਆਫਟਰਨੂਨ ਦੇ ਵਿੱਚ ਸੁਭਾਨਪੁਰ ਮੇਨ ਰੋਡ 'ਤੇ 44 ਲੱਖ ਰੁਪਇਆ ਖੋਹ ਕੇ ਕੁਛ ਵਿਅਕਤੀ ਫਰਾਰ ਹੋ ਗਏ ਸੀਗੇ। ਉਸ ਤੋਂ ਬਾਅਦ ਕਪੂਰਥਲਾ ਪੁਲਿਸ ਨੇ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਦੋਸ਼ੀ ਨਾਮਜ਼ਦ ਕਰ ਲਿਆ ਔਰ ਉਹਨਾਂ 'ਚੋਂ 4 ਦੋਸ਼ੀਆਂ ਦੀ ਅਰੈਸਟ ਵੀ ਹੋ ਗਈ ਆ ਔਰ ਜਿਹੜਾ 44 ਲੱਖ ਰੁਪਇਆ ਖੋਇਆ ਗਿਆ ਸੀ ਉਹਦੇ 'ਚੋਂ ਤਕਰੀਬਨ 34,60,000 ਦੇ ਕਰੀਬ ਅਸੀਂ ਰਿਕਵਰ ਕਰ ਲਿਆ ਔਰ ਬਾਕੀ ਜਿਹੜੇ ਦੋਸ਼ੀ ਭੱਜੇ ਹੋਏ ਉਹਨਾਂ ਨੂੰ ਛੇਤੀ ਅਸੀਂ ਅਰੈਸਟ ਕਰਕੇ ਤਾਂ ਬਾਕੀ ਵੀ ਸਾਰਾ ਅਸੀਂ ਰਿਕਵਰ ਕਰ ਲਾਂਗੇ। ਸਰ ਇਹ ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੰਦੇ ਸੀ, ਕੀ ਪਲਾਨ ਕਰਦੇ ਸੀ? ਇਹ ਇੱਕ ਨਵਾਂ ਮੋਡਸ ਆਪਰੈਂਡੀ ਇਹਨਾਂ ਨੇ ਕੀਤਾ ਹੋਇਆ ਹੈ। ਟਰੈਵਲ ਏਜੰਟ ਇਕੱਠੇ ਹੋ ਕੇ
ਜਿਹੜੇ ਸਾਡੇ ਭੋਲੇ ਵਾਲੇ ਲੋਕ ਆ ਉਹਨਾਂ ਨੂੰ ਕਹਿੰਦੇ ਵੀ ਤੁਹਾਨੂੰ ਬਾਹਰ ਭੇਜ ਦਾਂਗੇ, ਇੰਨੇ ਪੈਸੇ ਲੱਗਣਗੇ, ਕੈਨੇਡਾ ਜਾਣ ਲਈ 22 ਲੱਖ ਰੁਪਇਆ ਲੱਗੂਗਾ। ਇਸ ਇਸ਼ੂ 'ਚ ਵੀ ਦੋ ਬੱਚਿਆਂ ਦੇ ਪੇਰੈਂਟਸ 22 ਲੱਖ ਰੁਪਇਆ 44 ਲੱਖ ਰੁਪਇਆ ਇਕੱਠਾ ਕਰਕੇ ਲਿਆਏ ਸੀਗੇ ਔਰ ਬੱਚਿਆਂ ਨੂੰ ਆਲਰੇਡੀ ਇਹਨਾਂ ਨੇ ਦਿੱਲੀ ਏਅਰਪੋਰਟ 'ਤੇ ਭੇਜਤਾ ਸੀ ਕਿ ਇੱਧਰ ਤੁਸੀਂ ਸਾਨੂੰ ਪੈਸੇ ਦੇ ਦੋਗੇ, ਉੱਥੇ ਤੁਹਾਡੇ ਵੀਜ਼ੇ ਲੱਗ ਜਾਂਦੇ। ਔਰ ਇਹ ਜਿਹੜੇ ਟਰੈਵਲ ਏਜੰਟਸ ਹੈਗੇ ਆ, ਇੱਕ ਅੰਮ੍ਰਿਤਸਰ ਦਾ ਸੀਗਾ, ਇੱਕ ਦਿੱਲੀ ਦਾ ਹੈ, ਇੱਕ ਚੰਡੀਗੜ੍ਹ ਦੇ ਲਾਗੇ ਦਾ ਵੀ ਟਰੈਵਲ ਏਜੰਟ ਹੈ, ਇਹਨੇ ਫੇਸਬੁੱਕ 'ਤੇ ਇਹਨਾਂ ਜਿਹੜੇ ਜਿਨ੍ਹਾਂ ਵਿਅਕਤੀਆਂ ਨੇ ਲੁੱਟਖੋ ਕੀਤੀ ਇਹਨਾਂ ਨੂੰ ਇਕੱਠੇ ਕੀਤਾ, ਇਹਨਾਂ ਨਾਲ ਫਰੈਂਡਸ਼ਿਪ ਹੋਈ ਔਰ ਫਿਰ ਇਹਨਾਂ ਨੂੰ ਟਾਰਗੇਟ ਦੇ ਦਿੰਦੇ ਸੀ ਕਿ ਉੱਥੇ ਸਾਡਾ ਬੰਦਾ ਇੱਕ ਜਾਊਗਾ, ਉਹ ਪੈਸੇ ਗਿਣੂਗਾ, ਜਦੋਂ ਪੈਸੇ ਗਿਣ ਲੈਂਦਾ ਆ ਤਾਂ ਸਾਨੂੰ ਕੋਡ ਵਰਡਸ ਪਤਾ ਲੱਗ ਜੂਗਾ, ਤੁਸੀਂ ਇਮੀਡੀਏਟਲੀ ਜਾ ਕੇ ਉਹ ਪੈਸੇ ਖੋ ਕੇ ਭੱਜ ਜਾਣਾ ਅਤੇ ਅੱਧੇ ਪੈਸੇ ਤੁਹਾਡੇ ਹੋ ਜਾਣਗੇ, ਅੱਧੇ ਸਾਡੇ ਹੋ ਜਾਣਗੇ। ਅਤੇ ਨਾ ਬੱਚੇ ਨੇ ਕਿਸੇ ਨੇ ਬਾਹਰ ਜਾਣਾ ਸੀ ਔਰ ਜਿਹੜੇ ਵਿਅਕਤੀਆਂ ਦੇ ਇਹ ਸੁਪਨੇ ਹੁੰਦੇ ਸੀ ਵੀ ਅਸੀਂ ਬਾਹਰ ਭੇਜਣੇ ਆ ਅਤੇ ਉਹਨਾਂ ਦੇ ਵੀ ਪੈਸੇ ਇਹ ਲੁੱਟ ਕੇ ਤਾਂ ਪਾਸੇ ਕਰ ਦਿੱਤੇ ਸੀ। ਪ੍ਰੋਫਾਈਲ ਕੀ ਹੈ ਜੀ ਇਹਨਾਂ ਦੇ ਜਿਹੜੇ ਦੋਸ਼ੀ? ਦੋਸ਼ੀ ਹੁਣ ਅਸੀਂ 4 ਫੜ ਲਏ ਆ, ਕੁਛ ਸਟੂਡੈਂਟ ਆ ਇਹਦੇ ਵਿੱਚ, ਕੁਛ ਆਪਦਾ ਛੋਟਾ ਮੋਟਾ ਬਿਜ਼ਨਸ ਕਰਦੇ ਆ। ਔਰ ਅਨਫੋਰਚੁਨੇਟਲੀ ਮੈਂ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਅਪੀਲ ਕਰੂੰਗਾ ਕਿ ਆਪਣੇ ਆਪ ਨੂੰ ਇੱਦਾਂ ਦੇ ਕ੍ਰਾਈਮ 'ਚ ਤੁਸੀਂ ਇੰਡਲਜ ਨਾ ਕਰੋ, ਮਿਹਨਤ ਕਰੋ, ਜੋਬ ਕਰੋ। ਇਹ ਇੱਦਾਂ ਦੀਆਂ ਚੀਜ਼ਾਂ ਦੇ ਵਿੱਚ ਕਿਸੇ ਦੀਆਂ ਗੱਲਾਂ 'ਚ ਆ ਕੇ ਜਾਂ ਲਾਲਚ ਵਿੱਚ ਆ ਕੇ ਆਪਦਾ ਫਿਊਚਰ ਖਰਾਬ ਨਾ ਕਰੋ। ਔਰ ਇਟਸ ਬੜਾ ਅਨਫੋਰਚੁਨੇਟ ਗੱਲ ਆ ਕਿ ਇਹ ਇੰਨੇ ਸਾਰੇ ਨੌਜਵਾਨ ਬੱਚੇ 22 ਸਾਲ 33 ਸਾਲ ਦੀ ਉਮਰ ਦੇ ਬੱਚੇ ਇਸ ਕ੍ਰਾਈਮ ਵੱਲ ਆਪਣੇ ਆਪ ਨੂੰ ਲੈ ਕੇ ਚਲੇ। ਰਹਿਣ ਵਾਲੇ ਕਿੱਥੇ ਦੇ ਸੀ? ਮੰਡੇ ਦਾ ਇਸ਼ੂ ਆ ਤੇ ਅਸੀਂ ਹੁਣ ਸਾਰਾ ਇਹਦੇ ਵਿੱਚ ਕਰਕੇ ਲੈ ਕੇ ਆਵਾਂਗੇ। ਗੁਰਪਿਆਰੋ, ਅਕਸਰ ਵੇਖਿਆ ਜਾਂਦਾ ਹੈ ਕਿ ਵਿਦੇਸ਼ ਜਾਣ ਦਾ ਹਰ ਕੋਈ ਚਾਹਵਾਨ ਹੁੰਦਾ ਹੈ ਤੇ ਵਿਦੇਸ਼ ਜਾਣ ਦੇ ਚੱਕਰ ਦੇ ਵਿੱਚ ਅਸੀਂ ਖੂਨ ਪਸੀਨੇ ਨਾਲ ਕਮਾਈ ਹੋਈ ਆਪਣੀ ਲੱਖਾਂ ਰੁਪਏ ਦੀ ਕਮਾਈ ਇਹਨਾਂ ਟਰੈਵਲ ਏਜੰਟਾਂ ਦੇ ਝਾਂਸੇ ਦੇ ਵਿੱਚ ਆ ਕੇ ਬਰਬਾਦ ਕਰ ਦਿੰਦੇ ਹਾਂ ਅਤੇ ਕਈ ਅਜਿਹੇ ਏਜੰਟ ਹੁੰਦੇ ਨੇ ਜੋ ਗਿਰੋਹ ਬਣਾ ਕੇ ਤੁਹਾਨੂੰ ਮੰਜ਼ਿਲ ਤੇ ਪਹੁੰਚਣ ਤੋਂ ਪਹਿਲਾਂ ਹੀ ਠੱਗ ਲੈਂਦੇ ਨੇ, ਲੁੱਟ ਲੈਂਦੇ ਨੇ। ਪਰ ਅਗਰ ਤੁਸੀਂ ਵਿਦੇਸ਼ ਜਾਣ ਦਾ ਵਾਕਈ ਹੀ ਸ਼ੌਕ ਰੱਖਦੇ ਹੋ ਤਾਂ ਹਮੇਸ਼ਾ 1 ਨੰਬਰ ਦੇ ਵਿੱਚ ਵੀਜ਼ਾ ਅਪਲਾਈ ਕਰੋ। ਸਭ ਕੁਝ ਆਨਲਾਈਨ ਹੁੰਦਾ ਹੈ, ਤੁਹਾਨੂੰ ਹਰ ਚੀਜ਼ ਦੀ ਖਬਰ ਆਨਲਾਈਨ ਮਿਲ ਜਾਂਦੀ ਹੈ। ਜੇਕਰ ਤੁਹਾਨੂੰ ਕੁਝ ਵੀ ਆਨਲਾਈਨ ਕੰਪਿਊਟਰ ਦੇ ਉੱਤੇ ਚੈੱਕ ਕਰਨਾ ਨਹੀਂ ਆਉਂਦਾ ਤਾਂ ਆਪਣੇ ਪਿੰਡ ਦੇ ਪਰਿਵਾਰ ਦੇ ਕਿਸੇ ਵੀ ਪੜ੍ਹੇ ਲਿਖੇ ਸਦੱਸ ਤੋਂ, ਮੈਂਬਰ ਤੋਂ ਉਹ ਚੀਜ਼ਾਂ ਤੁਸੀਂ ਕ੍ਰੋਸ ਚੈੱਕ ਕਰਵਾ ਸਕਦੇ ਹੋ। ਪਰ ਹਾਂ, ਕਿਸੇ ਵੀ ਝੋਲਾ ਚੁੱਕ ਏਜੰਟ ਦੇ ਕੋਲੋਂ ਫਸਣ ਤੋਂ ਚੰਗਾ ਹੈ ਕਿਸੇ ਸਮਝਦਾਰ ਅਤੇ ਸੁਲਝੇ ਹੋਏ ਏਜੰਟ ਦੇ ਥਰੂ ਹੀ ਤੁਸੀਂ ਆਪਣਾ ਵੀਜ਼ਾ ਫਾਈਲ ਕਰੋ, ਜੋ ਤੁਹਾਡੇ ਖੂਨ ਪਸੀਨੇ ਦੀ ਕਮਾਈ ਨੂੰ ਨਾ ਲੁੱਟੇ ਤੇ ਤੁਹਾਨੂੰ ਸਹੀ ਸਲਾਮਤ ਤੇ ਸਹੀ ਤਰੀਕੇ ਨਾਲ ਵਿਦੇਸ਼ ਪਹੁੰਚਾ ਸਕੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਗੁਰਬਾਣੀ ਅਖੰਡਬਾਣੀ ਵਾਸਤੇ ਕਪੂਰਥਲਾ ਤੋਂ ਨਿਰਮਲ ਸਿੰਘ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਅਤੇ ਪੰਜਾਬੀਅਤ ਨਾਲ ਜੁੜੀ ਹਰ ਗਤੀਵਿਧੀ, ਸੱਤਾ ਅਤੇ ਸਿਆਸਤ ਦੀ ਹਰ ਖਬਰ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡਬਾਣੀ ਤੇ ਨੋਟੀਫਿਕੇਸ਼ਨ ਵਾਸਤੇ ਬੈਲ ਨੂੰ ਰਿੰਗ ਕਰੋ।